सिंगर ओही है जिहड़ा मतलब कि मेलियां च गा सकदा है ना, दम रख लाइव परफॉर्मेंस हैगी है जिहदी, वधिया दम है जिहदी गायकी च है ना। दूजियां नूं तां मैं आर्टिस्ट मंनदी नहीं, सही गल दसां तां है ना, क्योंकि साडी गायकी दा पता ही लोकां च लगदा जदों असीं गाउंदे आ स्टेज ते चढ़ के है ना, जो ताड़ियां वजदियां ਭਾਜੀ ਸਟੂਡੀਓ 'ਚ ਜਾ ਕੇ ਤਾਂ ਤੁਸੀਂ ਵੀ ਗਾ ਲਓਗੇ, ਕੋਈ ਵੀ ਗਾ ਸਕਦਾ ਜਿਹਨੂੰ ਨਹੀਂ ਆਉਂਦਾ ਹੈ ਨਾ, ਇੱਕ ਇੱਕ ਲਾਈਨ ਡੱਬ ਹੋ ਜਾਂਦੀ ਹੈ, ਇੱਕ ਇੱਕ ਵਰਡ ਡੱਬ ਹੋ ਜਾਂਦਾ, ਉੱਥੇ ਤਾਂ ਸਾਰੇ ਗਾ ਸਕਦੇ ਆ। ਉਹ ਸਟੂਡੀਓ ਕਹਿੰਦੇ ਆਟੋ ਟਿਊਨਰ ਵਗੈਰਾ ਕੁਝ ਹੁੰਦਾ? ਜੀ ਜੀ ਬਿਲਕੁਲ, ਸਭ ਕੁਝ ਸੈੱਟ ਕਰਦੇ, ਸਭ ਕੁਝ ਸੈੱਟ ਹੋ ਜਾਂਦਾ, ਟੋਨ ਸੈੱਟ ਹੋ ਜਾਂਦੀ ਹੈ, ਥੋੜੀ ਵਾਇਸ ਵੀ ਸਕੇਲ ਚੇਂਜ ਹੋ ਜਾਂਦਾ, ਕੁਝ ਮਰਜ਼ੀ ਕਰੋ। ਜਦੋਂ ਉੱਥੇ ਅੱਗੇ ਉੱਥੇ ਜਾ ਕੇ 3-3 ਘੰਟੇ, ਪਰ ਜਦੋਂ ਗਾਉਣਾ ਪੈਂਦਾ ਤਾਂ ਉਦੋਂ ਪਤਾ ਲੱਗਦਾ। 3-3 ਘੰਟੇ ਤੁਸੀਂ ਮੋਸਟਲੀ ਦੇਖਦੇ ਹੋ ਸਟੇਜ ਸ਼ੋਅ, ਬਹੁਤ ਸਿੰਗਰ ਹੈਗੇ ਜਿਹੜੇ ਕਰਦੇ ਹੀ ਨਹੀਂ, ਪਰ ਉਹਨਾਂ ਦੀ ਦੁਨੀਆ 'ਚ ਇੰਨਾ ਨੇਮ ਆ, ਪਰ ਸਟੇਜ ਸ਼ੋਅ ਹੈ ਨਹੀਂ ਉਹਨਾਂ ਕੋਲ, ਕਿਉਂ ਨਹੀਂ ਹੈਗੇ? ਕਾਰਨ ਕੀ ਹੈ? ਕਰਦੇ ਇਹ ਕਿ ਉਹ ਲਾਈਵ ਨਹੀਂ ਗਾ ਸਕਦੇ। ਬਹੁਤ ਔਖਾ ਲਾਈਵ ਗਾਉਣਾ, ਫਰਕ ਹੈ ਬਿਲਕੁਲ। ਮਤਲਬ ਐਡੀ ਸੁਖਾਲੀ ਚੀਜ਼ ਨਹੀਂ ਹੈਗੀ ਕਲਾਕਾਰੀ, ਜਿੱਡੀ ਕਈ ਵਾਰੀ ਕਹਿੰਦੇ ਵੀ ਯਾਰ ਕਲਾਕਾਰੀ ਕੋਈ ਗੱਲ ਨਹੀਂ, ਜਿਹਦੇ ਕੋਲ ਪੈਸਾ ਉਹਦੇ ਲਈ ਬਹੁਤ ਸੁਖਾਲੀ ਆ। ਅੱਛਾ, ਰਾਤੋਂ ਰਾਤ ਸਟਾਰ ਬਣ ਜਾਂਦੇ ਆ ਉਹ, ਠੀਕ ਹੈ ਨਾ? ਹਾਂਜੀ, ਜਿਹਦੇ ਕੋਲ ਪੈਸਾ ਹੈ ਨਹੀਂ ਉਹਦੇ ਲਈ ਬਹੁਤ ਔਖੀ ਆ। ਪਰ ਪੈਸੇ ਨਾਲ ਲੋਕਾਂ ਦਾ ਪਿਆਰ ਨਹੀਂ ਖਰੀਦਿਆ ਜਾ ਸਕਦਾ, ਲੋਕ ਖਰੀਦੇ ਜਾ ਸਕਦੇ ਆ, ਜਾਂ ਗਾਣੇ ਤੇ ਉਹਨੂੰ ਹੀ ਐਡਾ ਵੱਡਾ ਬਣ ਕੇ ਬਣਾ ਕੇ ਦਿਖਾ। ਉਹੀ ਮੈਂ ਕਹਿ ਰਹੀ ਹਾਂ ਨਾ ਵੀ ਗਾਣਾ ਇੰਨਾ ਵੱਡਾ ਬਣ ਜਾਂਦਾ ਪੈਸੇ ਨਾਲ ਕਿ ਉਹ ਤੁਸੀਂ ਧੱਕੇ ਨਾਲ ਜਿਹਨੂੰ ਮਰਜ਼ੀ ਕੰਨਾਂ 'ਚ ਵਜਾ ਦਿਓ। ਐਸੇ ਫਨਕਾਰ ਪਏ ਜਿਨ੍ਹਾਂ ਕੋਲ ਇੰਨਾ ਟੈਲੈਂਟ ਆ, ਇੰਨੀਆਂ ਸੋਹਣੀਆਂ ਵੋਇਸ ਆ ਨਾ, ਉਹ ਫਿਰ ਵੀ ਪਿੱਛੇ ਆ, ਇਹੀ ਕਾਰਨ ਹੈ ਨਾ ਉਹਨਾਂ ਕੋਲ ਪੈਸਾ ਹੈ ਨਹੀਂ, ਤੇ ਉਹਨਾਂ 'ਤੇ ਕੋਈ ਪੈਸਾ ਲਗਾਉਂਦਾ ਵੀ ਨਹੀਂ। ਮੈਂ ਸੋਚਦੀ ਹੁੰਦੀ ਹਾਂ ਵੀ ਕੀ ਸੋਚ 'ਚ ਲੈ ਕੇ ਲੋਕ ਕਿਸੇ 'ਤੇ ਮਨੀ ਇਨਵੈਸਟ ਕਰਦੇ ਆ ਜਿਨ੍ਹਾਂ 'ਚ ਕੋਈ ਟੈਲੈਂਟ ਹੈ ਨਹੀਂ, ਇਹ ਗੱਲ ਮੈਨੂੰ ਅੱਜ ਤੱਕ ਸਮਝ ਨਹੀਂ ਆਉਂਦੀ। ਇਹ ਚੀਜ਼ ਰੜਕਦੀ ਵੀ ਹੈ ਕਿਤੇ? ਰੜਕਦੀ ਆ ਬਿਲਕੁਲ। ਉਦੋਂ ਕੀ ਸੋਚ ਆਉਂਦੀ ਜੇ ਇਹ ਚੀਜ਼ ਰੜਕਦੀ ਆ? ਉਹ ਹੀ ਆ ਵੀ ਆਪਾਂ ਕਿਸੇ ਨੂੰ ਨਹੀਂ ਬਦਲ ਸਕਦੇ ਕਿਸੇ ਦੀ ਸੋਚ, ਹੈ ਨਾ। ਚਲੋ, ਸਭ ਦਾ ਆਪਣਾ ਆਪਣਾ ਮਾਈਂਡ ਆ। ਅੱਛਾ, ਇੱਕ ਚੀਜ਼ ਹੋਰ ਆ, ਜਿਵੇਂ ਤੁਸੀਂ ਗੱਲ ਕਰੇ ਸੱਭਿਆਚਾਰ ਦੇ ਨਾਲ, ਬਹੁਤੇ ਕਲਾਕਾਰ ਇੱਦਾਂ ਦੇ ਪਏ ਨੇ ਜਿਹੜੇ ਕਹਿੰਦੇ ਨੇ ਕਿ ਅਸੀਂ ਸਾਰੀ ਉਮਰ ਸੱਭਿਆਚਾਰਕ ਗਾਇਆ, ਸੱਭਿਆਚਾਰ ਗਾਉਂਦੇ ਰਹੇ ਹਾਂ, ਪਰ ਕਹਿੰਦੇ ਨੇ ਕਿ ਯਾਰ ਕਈ ਵਾਰੀ ਇਹ ਹੁੰਦਾ ਵੀ ਸੱਭਿਆਚਾਰ ਢਿੱਡ ਨਹੀਂ ਭਰਦਾ। ਗੱਲ ਸਹੀ ਆ, ਬਿਲਕੁਲ ਸਹੀ ਆ, ਇਕੱਲਾ ਸੱਭਿਆਚਾਰ ਢਿੱਡ ਨਹੀਂ ਭਰਦਾ। ਇਹ ਪਤਾ ਨਹੀਂ ਕੀ ਚੱਕਰ ਆ, ਲੋਕ ਕਹਿੰਦੇ ਰਹਿੰਦੇ ਜੀ ਜਦੋਂ ਕੋਈ ਸੌਂਗ ਆਉਂਦਾ, ਚਲੋ ਹੈ ਨਾ, ਮੈਂ ਦੱਸਣਾ ਚਾਹੁੰਦੀ ਵੀ ਜਿਹੜਾ ਮੈਂ ਹੁਣ ਸੌਂਗ ਕੀਤਾ ਵੈਸਟਰਨ ਟੱਚ 'ਚ ਕੀਤਾ, ਮੈਂ ਇਸ ਤੋਂ ਪਹਿਲਾਂ ਮੈਂ ਸਾਰੇ ਫੋਕ ਕੀਤੇ ਹੈ ਨਾ, ਅਤੇ ਮੈਨੂੰ ਇੱਕ ਦੋ ਕਮੈਂਟ ਆਏ ਵੀ ਮੈਡਮ ਤੁਸੀਂ ਇੱਦਾਂ ਹੀ ਡਰੈਸ ਪਾਈ ਆ, ਹੈ ਨਾ। ਮੈਂ ਹੁਣ ਵੈਸੇ ਮੇਰੀ ਤਾਂ ਸ਼ੁਰੂ ਤੋਂ ਇਹ ਸੋਚ ਆ ਵੀ ਕੁੜੀ ਸ਼ੋਰਟ ਕੱਪੜੇ ਪਾਉਣ ਨਾਲ ਜ਼ਰੂਰੀ ਨਹੀਂ ਹੁੰਦਾ ਵੀ ਉਹ ਗਲਤ ਆ, ਠੀਕ ਆ, ਕਿਉਂਕਿ ਇਹ ਤੁਹਾਡੀ ਸੋਚ ਆ। ਜੇ ਕਿਸੇ ਨੇ ਸਾਨੂੰ ਬੁਰੀ ਨਜ਼ਰ ਨਾਲ ਦੇਖਣਾ, ਉਹਨਾਂ ਨੇ ਸਾਨੂੰ ਪੂਰੀ ਡਰੈਸ ਵਿੱਚ ਵੀ ਦੇਖ ਲੈਣਾ, ਬਿਲਕੁਲ ਠੀਕ ਆ। ਤੁਸੀਂ ਫੋਰਨ ਕੰਟਰੀ ਦੇਖੋ, ਉੱਥੇ ਮੋਸਟਲੀ ਲੇਡੀਜ਼ ਦੇ ਸ਼ੋਰਟ ਕੱਪੜੇ ਪਾਏ ਹੁੰਦੇ, ਉੱਥੇ ਤਾਂ ਮੈਂ ਕਦੇ ਸੁਣਿਆ ਨਹੀਂ ਵੀ ਡੇਲੀ ਰੇਪ ਹੁੰਦੇ ਆ, ਜਾਂ 3-4 ਸਾਲ ਦੀ ਕੁੜੀ ਨਾਲ ਰੇਪ ਹੋ ਜਾਂਦਾ, ਉਹ ਕੋਈ ਸ਼ੋਰਟ ਕੱਪੜੇ ਪਾਉਂਦੀ ਆ? ਇਹ ਤੁਹਾਡੀ ਸੋਚ ਆ। ਜੇ ਤੁਹਾਡਾ ਤੁਸੀਂ ਆਪਣੇ ਆਪ ਨੂੰ ਸਾਫ਼ ਰੱਖਦੇ ਆ, ਠੀਕ ਹੈ, ਤੁਹਾਨੂੰ ਸਾਰੀ ਦੁਨੀਆ ਸਾਫ਼ ਨਜ਼ਰ ਆਊ, ਆਲਾ ਦੁਆਲਾ ਸਾਫ਼ ਨਜ਼ਰ ਆਊਗਾ। ਜੇ ਤੁਹਾਡੇ ਇੱਥੇ ਗੰਦ ਭਰਿਆ ਹੋਇਆ ਨਾ, ਤੁਹਾਨੂੰ ਸੋਹਣੀ ਚੀਜ਼ 'ਚ ਵੀ ਉਹੀ ਲੱਗ ਬੁਰਾ ਬੁਰਾ ਹੀ ਦਿਸਣਾ, ਤੁਹਾਨੂੰ ਆਲਾ ਦੁਆਲਾ ਬੁਰਾ ਹੀ ਦਿਸੂਗਾ। ਇਹ ਸਹੀ ਹੈ ਵੈਸੇ ਕਿ ਸੱਭਿਆਚਾਰ ਕਹਿੰਦੇ ਕਿ ਢਿੱਡ ਨਹੀਂ ਭਰਦਾ, ਪੈਸੇ ਕਮਾਉਣ ਦੇ ਲਈ ਫਿਰ ਇੱਦਾਂ ਦਾ ਇੱਦਾਂ ਦੇ ਗੀਤ ਜਿਹੜੇ ਵਾਕਿਆ 'ਚ ਲਿਆਉਣੇ ਪੈਂਦੇ, ਜਿਹੜੇ ਜਿਹਨੂੰ ਲੋਕ ਪਸੰਦ ਕਰਨ। ਬਿਲਕੁਲ ਜੀ, ਮੈਂ ਵੀ ਇਹੀ ਸੋਚ ਲੈ ਕੇ ਇਹੀ ਸੌਂਗ ਕੀਤਾ, ਮੈਨੂੰ ਲੱਗਦਾ ਇਹ ਚੀਜ਼, ਕਿਉਂਕਿ ਮੈਂ ਜੁੱਤੀ ਸੌਂਗ ਕੀਤਾ ਸੀ ਹੈ ਨਾ, ਮੈਨੂੰ ਕੋਈ ਖਾਸ ਰਿਸਪੌਂਸ ਨਹੀਂ ਮਿਲਿਆ ਉਹਦਾ, ਤੁਸੀਂ ਦੇਖਿਆ ਵੀ ਹੋਣਾ ਸ਼ਾਇਦ, ਮੈਂ ਵਧੀਆ ਪੰਜਾਬੀ ਕਲਚਰ 'ਚ ਉਹ ਸਾਰਾ ਸ਼ੂਟ ਕੀਤਾ, ਡਰੈਸ ਪਾਈਆਂ ਕੁੜੀਆਂ ਦੇ, ਅਤੇ ਹੁਣ ਦੇਖਦੇ ਹਾਂ ਕਿੱਦਾਂ ਲੋਕ ਇਸ ਸੌਂਗ ਨੂੰ ਕਿਵੇਂ ਲੈਂਦੇ ਆ। ਉਹ ਲੋਕ ਕਿਹੜੇ ਨੇ ਜਿਹੜੇ ਕਾਮਾ ਰੌਲੀ ਪਾਉਂਦੇ ਨੇ, ਜਿਹੜੇ ਕਹਿੰਦੇ ਨੇ ਕਿ ਸਾਡਾ ਸੱਭਿਆਚਾਰ ਡੁੱਬ ਗਿਆ, ਸਾਡੇ ਸੱਭਿਆਚਾਰ ਨੂੰ ਪਤਾ ਨਹੀਂ ਕੀ ਹੋ ਗਿਆ, ਕਲਾਕਾਰ ਪਤਾ ਨਹੀਂ ਕਿੱਧਰਲੇ ਪਾਸੇ ਲਿਜਾ ਰਹੇ ਆ, ਜੇ ਕਲਾਕਾਰ ਚੰਗੀ ਸੇਧ ਦੇਣ ਤਾਂ ਚੰਗੇ ਗੀਤ ਆਉਣ ਤਾਂ ਸਾਡਾ ਸੱਭਿਆਚਾਰ ਬਚ ਸਕਦਾ, ਫਿਰ ਉਹ ਕਿਹੜੇ? ਉਹ ਤਾਂ ਭਾਜੀ ਉਹ ਜਿੰਨਾ ਝੂਠੀ ਪਬਲਿਸਿਟੀ ਲੈਣੀ ਆ ਹੈ ਨਾ, ਬਸ ਰੌਲਾ ਪਾਉਣ ਵਾਲੇ ਉਹਨਾਂ ਨੇ ਨਾ ਤਾਂ ਕੁਛ ਕਰਨਾ ਅਤੇ ਨਾ ਕਰਨ ਦੇਣਾ, ਠੀਕ ਹੈ ਨਾ। ਤੁਸੀਂ ਫਿਰ ਸਪੋਰਟ ਕਰੋ ਨਾ ਜਿਹੜੇ ਫੋਕ ਗਾਉਂਦੇ ਆ, ਉਹ ਤਾਂ ਵਿਚਾਰੇ ਭੁੱਖੇ ਮਰਦੇ ਆ, ਕੋਈ ਪੁੱਛਦਾ ਉਹਨਾਂ ਨੂੰ ਜਾ ਕੇ? ਲੋਕਡਾਊਨ 'ਚ ਇੰਨੇ ਅੱਛੇ ਅੱਛੇ ਫਨਕਾਰ ਸੀ ਜਿਹੜੇ ਫੋਕ ਗਾਉਂਦੇ ਸੀ, ਕਿਸੇ ਨੇ ਉਹਨਾਂ ਨੂੰ ਪੁੱਛਿਆ ਨਹੀਂ ਵੀ ਤੁਹਾਡੇ ਘਰੇ ਰੋਟੀ ਪੱਕਦੀ ਹੈ ਕਿ ਨਹੀਂ। ਇਹ ਸਾਰੇ ਲੋਕ ਰੌਲਾ ਪਾਉਣ ਵਾਲੇ ਆ, ਬਸ ਉਹੀ ਇਹਨਾਂ ਦੀ ਮੈਂ ਤਾਂ ਪਰਵਾਹ ਕਰਦੀ ਨਹੀਂ, ਠੀਕ ਹੈ, ਮੈਨੂੰ ਤਾਂ ਜੋ ਚੰਗਾ ਲੱਗਦਾ ਮੈਂ ਉਹੀ ਗਾਉਂਦੀ ਹਾਂ, ਰੌਲੀ ਵਾਲੇ ਬਿਲਕੁਲ, ਹੋਰ ਕੋਈ ਹੋਰ ਕੁਛ ਵੀ ਨਹੀਂ ਪੱਲੇ, ਇਹਨਾਂ ਨੇ ਨਾ ਕਿਸੇ ਦੀ ਸਪੋਰਟ ਕਰਨੀ ਨਾ ਇਹਨਾਂ ਨੇ ਕੁਛ ਕਰਨਾ, ਬਸ ਰੌਲਾ ਹੀ ਪਾਉਣਾ। ਅੱਛਾ, ਹੁਣ ਤੱਕ ਡਿਊਟ ਕੰਨੀ ਹੱਥ ਪੱਲਾ ਮਾਰਿਆ? ਭਾਜੀ ਸਟਾਰਟਿੰਗ ਤੋਂ ਮੈਨੂੰ ਬਹੁਤ ਔਫਰ ਆ ਰਹੇ ਆ ਨਾ ਡਿਊਟ ਦੇ, ਵਧੀਆ ਵਧੀਆ ਆਰਟਿਸਟ ਆ ਜਿਹੜੇ, ਚਲੋ ਮੈਂ ਨਾਂ ਨਹੀਂ ਮੈਨਸ਼ਨ ਕਰਨਾ ਚਾਹੁੰਦੀ ਹੈ ਨਾ, ਅਤੇ ਅਜੇ ਤੱਕ ਮੇਰਾ ਕੋਈ ਮਾਇੰਡ ਨਹੀਂ ਹੈਗਾ, ਕਿਉਂਕਿ ਸ਼ੁਰੂ ਤੋਂ ਇੱਦਾਂ ਮਾਇੰਡ ਬਣਿਆ ਹੋਇਆ ਕਿ ਸੋਲੋ ਗਾਇਕੀ 'ਚ ਥੋੜ੍ਹਾ ਨਾਮ ਬਣਾਉਣਾ ਪਹਿਲਾਂ, ਹੈ ਨਾ। ਜੇ ਕੋਈ ਅੱਛਾ ਪ੍ਰੋਜੈਕਟ ਆਉਂਦਾ ਤਾਂ ਕਰੂੰਗੀ ਜ਼ਰੂਰ, ਪਰ ਸਟੇਜ ਸ਼ੋਅ ਨਹੀਂ ਕਰੂੰਗੀ ਲਾਈਵ ਡਿਊਟ। ਇਹ ਕੀ ਲੋਕ ਤਾਂ ਭਾਵੇਂ ਸਟੇਜ ਸ਼ੋਅ ਲੱਗਣਾ, ਤੁਸੀਂ ਕਹਿੰਦੇ ਮੈਂ ਸਟੇਜ ਸ਼ੋਅ ਨਹੀਂ ਕਰੂੰ, ਉਹਦੇ 'ਚ ਆਪਾਂ ਇੱਕ ਤਾਂ ਵੱਡਾ ਰੀਜ਼ਨ ਹੈ ਵੀ ਤੁਸੀਂ ਤੁਹਾਡਾ ਤੁਸੀਂ ਫੀਮੇਲ ਆਰਟਿਸਟ ਜਿੰਨਾ ਮਰਜ਼ੀ ਵਧੀਆ ਗਾਉਂਦੀ ਹੋਵੇ ਨਾ, ਨਾਮ ਉਹਦੇ 'ਚ ਮਤਲਬ ਕਿ ਮੇਲ ਆਰਟਿਸਟ ਦਾ ਹੀ ਬਣਦਾ,
ਇਹੀ ਕਾਰਨ ਹੁੰਦਾ ਵੀ ਰੌਲਾ ਰੱਪਾ ਪੈ ਜਾਂਦਾ ਰੌਲਾ ਰੱਪਾ ਪੈ ਜਾਂਦਾ ਕਿਉਂਕਿ ਜਿਹੜਾ ਮੇਲ ਆਰਟਿਸਟ ਦੇਖੋ ਜੇ ਉਹ ਲੱਖ ਰੁਪਿਆ ਸ਼ੋਅ ਦਾ ਲੈਂਦਾ ਤਾਂ ਫੀਮੇਲ ਆਰਟਿਸਟ ਨੂੰ 10-15 ਹਜ਼ਾਰ ਰੁਪਏ ਤੋਂ ਵੱਧ ਕੋਈ ਦਿੰਦਾ ਨਹੀਂ।